करोड़ रुपए का घोटाला होया जेल के जी, मतलब कहने भी जिन्हों हथ लाओ कहते उ ठूं डग मारन फिर इन्हों डर नहीं लगता किसी ने जिडे भी रिश्वतखोर या भ्रष्टाचार आ फिर इन्हों के जी हों भी कख नहीं इन्हों ने पता नहीं अमृत यापन किया। देखो भी कि 100 करोड़ का है जरा कपड़ा वा हूँ तीन दसो भी शर्म जी क्यों ना लख करोड़ खर्चूगा जी 50 लाख वास्ते की चीज है करोड़ की चीज आपड़ा सामने आ गया तो जो होर कपड़े जो लभद नहीं अधिकारी ना डले आ पर पराली को ठिकाने लाने वास्ते सेंटर गवर्नमेंट वालों फंड जारी जी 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 पंजाब में भी फंड जारी किया जाता है हूँ कहते भी जड़िया मशीन लैके देनी मशीन तो लिया ही नहीं लभन ही नहीं 150 करोड़ रुपए का घटाला उस भी कर लिया युग तरक्की कर तरक्की कर तरक्की कर लखा दो करोड़ों में आ गए यही चन से पहुंच गया यही चन से पहुंचना पहुंच गया जिम्मे प्लाट लैने देखो लोग लै रहे प्लाट उसे ढीठ अफसर आ इतों के क्योंकि जी बार बार फोन करो नहीं डेंगू ने लाए डेंगू का मच्छर आवे इतने साढ़े इलाके ना एक डुम्मी जो पानी आ अफसर साहब को कह कह थक गए कोई इन्होंने सुनवाई नहीं है तो उदा मीटिंग चले मीटिंग करते काम तो तुम करते अफसर साहब ला रहे हैं तो मुख्यमंत्री गल नहीं सुनते देखो डीजीपी साहब ने रिपोर्टिंग देती अभी तक जी उन्होंने मंगी मुख्यमंत्री मैं कि दुनिया में रहा सरकार आपके दबार अफसर ताकि गल सुन गए और ना तो कोई लीडर लगता ना कोई अफसर लगता अफसर दफ्तर के लभ के गल सुन ले ना तो यह बड़ी वही गल हैगी सबका मुख्यमंत्री कैप्टन अमरिंदर सिंह के जो मीडिया सलाहकार जिन्होंने तूती बोलती थी आले दुआले अफसर फिर एक बल्क हजार महल नुमा कहें बनाया मैरिज पैलेस वोदी फीते फूते लैके जांच भी हुई तो आमदन तो वध जायदाद इन्होंने बनाई ये विजिलेंस के आरोप है असं नहीं कह रहे तो इन्हों भी बुलाया जमानत इन्हों की भी हम कहते भी उन्होंने राहत दी नहीं है तो कि फड़नगे ये फड़े जाएंगे ज फिर उत्तरी अदालत जाएंगे स्कूटर स्कूटर से होगी मोटरसाइकलों से होगी टैंपूआ से होगी वो सारे नंबर वो तो ही देखो हेराफेरी कर लगे हेराफेरी मतलब पैसा उस टाइम खर्चन की इन्नी तेजी ही ना इन्हों भाई इन्हों लगता ही भी छेती छेती फंड जो मका दिए गड्डी जिड़ी का नंबर है इन्हें वेख्या नहीं कि नंबर आ जिदा जिड़ी कोई लिस्ट लाया वही लिस्ट जा रही हूँ प्रशासन पुलिस प्रशासन तो किसानों के जथेबंद की मीटिंग होती है तो बहुत सारिया चीज़ों पर जोड़ा फैसला ले लिया गया कि ये जफ़ी मंगा सरकार जन जो मनिया पहले मन पहला माहौल क्यों खराब करते हैं इन्हों देखता भी इन्होंने सेंटर लाता ही हाँ मोदी साहब ने इन्होंने टक्कर ला सके ये तो तुम की चीज़ है जी कि खेती मूली जे सत श्रीकाल नमस्कार मैं हाँ दीपक मंडारी तुम देख रहे हो D4 न्यूज़ साढ़े विशेष प्रोग्राम खरिया खरिया स्वागत है पठानकोट के नरोट जैमल सिंह के पिंड गोल दे 92 एकड़ जमीन का मामला हजे ठंडा नहीं पिया एक होर नवा घोटाला सामने आ गया 100 करोड़ रुपए का गोलमाल होया पंचायतों भ्रष्टाचार उत्तों लैके थले तक फैलिया होया हुण मुख्यमंत्री भावें लख आखी जान के भ्रष्टाचार से काबू पा लिया पर जो रिपोर्टा सामने आ रही हैं लगता नहीं कि भ्रष्टाचारियों से को असर है उन्होंने सेहत पर को असर है किसानों के सरकार के समझौता हो गया की समझौता है तो भी गलबात करांगे 2,00,000 करोड़ के ट्रांसपोर्टेशन टेंडर घोटाले के जेल जा चुके सबका कैबिनेट मिनिस्टर भारत भूषण आशु दी मुश्किलां वध गईयां ईडी ने उन्होंने घर से छापा मारिया तो कहा जा रहा है कुछ अफसर की भी जांच चल रही है तो सबका मुख्यमंत्री कैप्टन अमरिंदर सिंह दे मीडिया सलाहकार भरतिंदर सिंह चाह उन्हां दीयां भी मुश्किलां वध गईयां हुण ऐसी कोई थां शायद ही बची हुए जिथे भ्रष्टाचार ना हुंदा हुए पराली ठिकाने लाने वास्ते सेंटर वालों फंड आते हैं तो वह फंड भी गोलमाल कर ले जाते हैं 150 करोड़ रुपए का घोटाला उहदे च भी होया जिस तों बाद सरकार सेंटर सरकार सख्त हो गई है उत्ते भी गलबात करांगे आम आदमी पार्टी के जलंधर तो MLA ने उन्होंने भी पहले उन्होंने अदालत वालों गैर जमानती वरंट जारी किए जाते हैं तो कल उन्होंने राहत भी मिलती है उत्ते भी गलबात करांगे साडे नाल साडे एक्सपर्ट राकेश शर्मा शमा जी नमस्कार जी नमस्कार जी पंडारी साहब शमा जी पठानकोट की जमीन का घोटाला सामने आया भी किस तरह भी पहले BDPO DDPO 2 दिन का ADC तो उस दिन ही कहता चल 92 एकड़ जमीन किसी का ना दो मंत्री साहब भी कहें भी चल ला दौ उत्तों मंत्री उस ला दिया हम एक नवा मामला सामने आ गया वेखो केंद्र भी सरपंच ही है ना कि इतने की खाते 100 करोड़ रुपए का घोटाला होया जेल के जी मतलब कहें भी जिन्हों हथ लाओ कहते उ ठूं डग मारन फिर भी इन्हों डर नहीं लगता किसी ने जिडे भी रिश्वतखोर या भ्रष्टाचार आ फिर इन्हों के जी हों भी कख नहीं
ਵੀ ਇਹਨਾਂ ਨੇ ਪਤਾ ਨਹੀਂ ਅੰਮ੍ਰਿਤ ਯਾਪਨ ਕੀਤਾ ਵੀ ਮਰਨਾ ਨਹੀਂ ਇੱਕ ਵਾਰੀ ਜਾ ਕੇ ਨਾ ਇਹਨਾਂ ਨੂੰ ਚਾਹੀਦਾ ਵੀ ਹਸਪਤਾਲਾਂ 'ਚ ਜਿਹੜੇ ਮਰੀਜ਼ ਪਏ ਨਾ ਉਹਨਾਂ ਨੂੰ ਵੇਖ ਲੈਣ ਵੀ ਕੱਲ੍ਹ ਨੂੰ ਤੁਹਾਡਾ ਵੀ ਹਾਲ ਹੋ ਜਾਵੇ। ਬਿਲਕੁਲ ਤੁਹਾਡੀ ਠੀਕ ਗੱਲ ਆ, ਪੇਂਡੂ ਵਿਕਾਸ ਵਿਭਾਗ ਵੱਲ ਆਮ ਜਨਤਾ ਦਾ ਵਾਹ ਨਹੀਂ ਬਹੁਤਾ ਪੈਂਦਾ ਜੀ, ਪਿੰਡਾਂ ਸਰਪੰਚਾਂ ਸਰਪੰਚਾਂ ਦਾ ਪੈਂਦਾ ਤੇ ਅੱਜ ਕੱਲ੍ਹ ਬਹੁਤ ਸੁਰਖੀਆਂ 'ਚ ਆਇਆ ਤੇ ਘਟਾਲੇ ਬੜੇ ਬੜੇ ਤਗੜੇ ਆ ਕਰੋੜਾਂ ਦੇ ਆ ਜੀ। ਹੁਣ ਤੁਹਾਡੀ ਗੱਲ ਠੀਕ ਆ ਵੀ ਇਹਨਾਂ ਨੂੰ ਅਸਰ ਕੋਈ ਨਹੀਂ ਚੋਰਾਂ ਨੂੰ, ਇਹਨਾਂ ਪਤਾ 100 ਕਰੋੜ ਘੁੰਮਾਇਆ 10 ਉੱਤੇ ਖਰਚ ਦਿਆਂਗੇ, 10 ਕਰੋੜ ਖਰਚਿਆ ਤੇ ਮੈਂ ਭਰੀ ਜੀ, ਕੇਸ ਹੀ ਨਹੀਂ ਚੱਲਣਾ ਪਹਿਲੀ ਗੱਲ ਤੇ ਜੀ, ਜੇ ਚੱਲਿਆ ਤੇ ਭਰੀ ਤੇ ਭਰੀ, ਬੰਦੇ ਖਰੀਦ ਲਓ ਜੋ ਮਰਜ਼ੀ ਕਰ ਲਓ, ਪੈਸਾ ਮਾਨ ਸਾਹਿਬ ਕਹਿੰਦੇ ਆ ਵੀ ਸਰਪੰਚ 50,000 ਰੱਖ ਕੇ ਕਰੋੜ ਖਰਚਦੇ, ਹੁਣ ਮੈਂ ਨਹੀਂ ਪੈਸਾ ਇਹਨਾਂ ਨੂੰ ਖਾਣ ਦੇਣਾ, ਆਉਂਦੇ ਗਲੀ ਮਗਰੋਂ ਪਾਉਂਦੀ ਇਹਨਾਂ ਦਾ ਘਰ ਪਹਿਲਾਂ ਬਣਨ ਲੱਗ ਪੈਂਦਾ ਸੀ। ਹੁਣ ਇਹ ਵੀ ਜਿਹੜਾ ਮਾਮਲਾ ਲੁਧਿਆਣੇ ਦੇ ਇਲਾਕੇ ਦਾ, 6 ਸਰਪੰਚਾਂ ਨੇ ਰਲ ਕੇ ਵਿਭਾਗ ਦੇ ਕੁਛ ਅਧਿਕਾਰੀਆਂ ਨਾਲ ਰਲ ਕੇ ਪੰਚਾਇਤ ਦੇ ਖਾਤੇ 100 ਕਰੋੜ ਰੁਪਈਆ ਕਢਵਾ ਲਿਆ ਜਿਹੜਾ ਗਵਾਲੀਵਾਰ ਸੀ। ਹਾਂ ਕੋਈ ਨਹੀਂ, ਮਾਮਲਾ ਇੱਦਾਂ ਸੀ ਵੀ ਇੱਕ ਨਾ ਸਾਈਕਲ ਵੈਲੀ ਬਣੀ ਸੀ ਜੀ, ਪ੍ਰੋਜੈਕਟ ਆਇਆ ਜੀ, ਉਹ 'ਚ 6 ਪਿੰਡ ਗ੍ਰਾਮ ਪੰਚਾਇਤ ਸਲੇਮਪੁਰ ਸਲਕਿਆਣਾ ਬੌਂਕਰ ਗੁਜਰਾ ਕੱਡੀਆਂ ਖੁਦ ਤੇ ਧਨਾਸੂ ਦਾ ਸੀ, 6 ਪਿੰਡ ਦੇ ਜਗ੍ਹਾ ਵਿੱਚ ਆ ਇਲਾਕੇ ਜੀ। 2016-17 ਤੇ ਤੋਂ ਲੈ ਕੇ 2021 ਦੇ ਵਿੱਚ ਘਰ ਨਾਲ ਇਹਨਾਂ ਪਿੰਡਾਂ ਦੀ ਕੁੱਲ 986 ਏਕੜ ਜ਼ਮੀਨ ਜਿਹੜੀ ਹੈ ਨਾ ਗ੍ਰੇਟਰ ਲੁਧਿਆਣਾ ਏਰੀਆ ਡਿਵੈਲਪਮੈਂਟ ਅਥਾਰਟੀ ਵੱਲੋਂ ਸਾਈਕਲ ਵੈਲੀ ਪ੍ਰੋਜੈਕਟ ਲਈ ਅਕਵਾਇਰ ਕਰ ਲਈ ਗਈ ਜੀ। ਇਸ ਸਾਈਕਲ ਵੈਲੀ ਨੂੰ ਚੰਡੀਗੜ੍ਹ ਲੁਧਿਆਣਾ ਹਾਈਵੇ ਨਾਲ ਜੋੜਿਆ ਗਿਆ, ਪੰਚਾਇਤ ਨੂੰ ਇਹਦਾ 242 ਕਰੋੜ ਰੁਪਈਏ ਕੰਪਨਸੇਸ਼ਨ ਮਿਲੀ ਜੀ, ਅਤੇ ਕਿਉਂਕਿ ਅਕਵਾਇਰ ਕੀਤੀ ਸੀ ਜ਼ਮੀਨ ਇਸ ਕਰਕੇ ਇਹਨਾਂ ਨੂੰ ਮਿਲ ਗਿਆ। ਲੇਕਿਨ ਇਹਨਾਂ ਪਿੰਡਾਂ ਦੇ ਸਰਪੰਚਾਂ ਨੇ ਕੁਛ ਵਿਭਾਗ ਦੇ ਅਧਿਕਾਰੀਆਂ ਨਾਲ ਰਲ ਕੇ ਮੈਂ ਉੱਥੇ ਪਿੰਡ ਪੰਚਾਇਤ ਦੇ ਖਾਤਿਆਂ 'ਚੋਂ 100 ਕਰੋੜ ਰੁਪਈਆ ਕਢਾ ਵੀ ਲਿਆ, ਵੇਖੋ ਕੁਛ ਅਧਿਕਾਰੀਆਂ ਨੇ ਖਾ ਲਿਆ ਕੁਛ ਇਹਨਾਂ ਨੇ ਖਾ ਲਿਆ। ਅਤੇ ਕਹਿੰਦੀ ਇਹ ਸਮਝ ਨਹੀਂ ਆਉਂਦੀ ਵੈਸੇ, ਉਵੇਂ ਤਾਂ ਕੋਈ ਬੈਂਕ 'ਚ ਤੁਸੀਂ ਸੈਂ ਮਰ ਜੇ ਤੁਹਾਡੇ ਸਾਈਨਾਂ 'ਚ ਫਰਕ ਹੋਵੇ ਨਾ ਤੇ ਕਹਿੰਦੇ ਵੀ ਬੰਦਾ ਸਾਈਨ ਨਹੀਂ ਤੇਰੇ ਮਿਲਦੇ, ਜਾਂ ਕੋਈ ਗੋਹੇ ਲੈ ਗਿਆ, ਇਹਨਾਂ ਨੇ 100 ਕਰੋੜ ਹੀ ਟ੍ਰਾਂਸਫਰ ਕਰਤਾ ਵੀ ਕੋਈ ਕਿਸੇ ਨੂੰ ਪੁੱਛਣ ਵਾਲਾ ਨਹੀਂ, ਪੁੱਛਣ ਵਾਲੇ ਸਰਪੰਚ ਜੀ ਹੋਏ, ਸਰਪੰਚਾਂ ਨੇ ਕਢਾਇਆ ਰਲ ਕੇ ਨਾਲ ਅਧਿਕਾਰੀ ਰਲੇ, ਵੀਡੀਓ DDPO ਰਲੇ ਹੋਣੇ ਨਾਲ ਜੀ। ਹੁਣ ਜਿਹੜੀ ਸਰਕਾਰ ਦੀ ਨੋਟੀਫਿਕੇਸ਼ਨ ਆ ਉਹਦੇ ਅਨੁਸਾਰ ਵੀ ਜਿਹੜੀ ਰਕਮ ਇੱਦਾਂ ਕਵਾਇਤ ਤੱਕ ਕਿਸੇ ਕੰਮ ਤੋਂ ਵਸੂਲ ਕੀਤੀ ਜਾਂਦੀ ਹੈ ਨਾ ਜੀ, ਉਹਦੀ ਜਾਂ ਤਾਂ ਵਰਤੋਂ ਕੀਤੀ ਜਾਂਦੀ ਕੋਮਨ ਲੈਂਡ ਪੰਚਾਇਤ ਵਾਸਤੇ ਖਰੀਦ ਲਈ ਜਾਵੇ ਜੀ, ਜੇ ਨਹੀਂ ਤੇ ਉਹਨੂੰ ਬੈਂਕ 'ਚ ਉਹਦੀ FD ਕਰਾਤੀ ਜਾਵੇ, ਅਤੇ ਜਿਹੜਾ FD ਦਾ ਇੰਟਰਸਟ ਆਉਂਦਾ ਉਹਨੂੰ ਫਿਰ ਪਿੰਡ ਦੇ ਵਿਕਾਸ ਦੇ ਭਲਾਈ ਵਾਸਤੇ ਵਰਤਿਆ ਜਾ ਸਕਦਾ, ਅਸਲ ਰਕਮ ਨੂੰ ਨਹੀਂ ਛੇੜਿਆ ਜਾ ਸਕਦਾ ਜੀ। 100 ਕਰੋੜ ਦਾ ਵਿਆਜ ਕਿਹੜਾ ਘੱਟ ਹੋਣਾ, ਹਰ ਮਹੀਨੇ ਵਿਆਜ ਮੈਂ ਲੱਖਾਂ 'ਚ ਉਹਦਾ ਬਣ ਜਾਣ, ਜੇ 1 ਲੱਖ ਜਮ੍ਹਾਂ ਕਰਾਓ ਤਾਂ ਸਾਲ ਦਾ ਉਹਦਾ ਵਿਆਜ 6-7 ਹਜ਼ਾਰ ਰੁਪਇਆ ਜਾਂਦਾ ਸੀ, ਅਤੇ ਉਸ ਹਿਸਾਬ ਨਾਲ ਜੇ ਕੈਲਕੂਲੇਸ਼ਨ ਕਰ ਲਈ ਤਾਂ ਵਾਧੂ ਪੈਸਾ ਬਣ ਜਾਂਦਾ ਨਾ, ਵੀ ਪ੍ਰਿੰਸੀਪਲ ਅਮਾਊਂਟ ਨਹੀਂ ਛੇੜ ਸਕਦੇ, ਅਤੇ ਇਹਨਾਂ ਤਾਂ ਪ੍ਰਿੰਸੀਪਲ ਅਮਾਊਂਟ ਤੋਂ 100 ਕਰੋੜ ਕਰ ਲਿਆ। ਜਦੋਂ ਹੁਣ ਇਹ ਮਾਮਲਾ ਪਹੁੰਚਿਆ ਮੰਤਰੀ ਪੇਂਡੂ ਵਿਕਾਸ ਮੰਤਰੀ ਕੋਲ, ਪੰਚਾਇਤ ਮੰਤਰੀ ਕੋਲ, ਲਾਲਜੀਤ ਭੁੱਲਰ ਕੋਲ, ਉਹਨਾਂ ਨੇ ਆਰਡਰ ਦੇ ਦਿੱਤਾ, ਫਾਈਨੈਂਸ਼ੀਅਲ ਕਮਿਸ਼ਨਰ ਜਿਹੜੇ ਹੈਗੇ ਆ ਇਸ ਵਿਭਾਗ ਦੇ ਪੰਚਾਇਤ ਵਿਭਾਗ ਦੇ, ਵੀ ਇਹਦੀ ਇਨਕੁਆਇਰੀ ਕਰੋ ਅਤੇ 2 ਹਫ਼ਤਿਆਂ 'ਚ ਮੈਨੂੰ ਰਿਪੋਰਟ ਦਿਓ। ਵੇਖੋ ਵੀ ਕਿੱਡਾ 100 ਕਰੋੜ ਦਾ ਹੈਗਾ ਜਿਹੜਾ ਘਪਲਾ ਵਾ, ਹੁਣ ਤੁਸੀਂ ਦੱਸੋ ਵੀ ਸਰਪੰਚ ਕਿਉਂ ਨਾ 1 ਲੱਖ ਕਰੋੜ ਖਰਚੂਗਾ ਜੀ, 50 ਲੱਖ ਉਹਦੇ ਵਾਸਤੇ ਕੀ ਚੀਜ਼ ਆ, ਕਰੋੜ ਕੀ ਚੀਜ਼ ਆ, ਆ ਤੇ ਇੱਕ ਘਪਲਾ ਜਿਹੜਾ ਸਾਹਮਣੇ ਆ ਗਿਆ ਅਤੇ ਜਿਹੜੇ ਹੋਰ ਘਪਲੇ ਜਿਹੜੇ ਲੰਘਦੇ ਨਹੀਂ ਅਧਿਕਾਰੀ ਨਾ ਡਲੇ ਆ। ਤੇ ਕਹੀ ਜੀ ਇਹ ਵੀ ਫਿਰ ਉਹ ਹੋਇਆ ਨਾ ਜੀ, ਜਿਵੇਂ ਗਮਾਡਾ ਦੀ ਜ਼ਮੀਨ ਸੀਗੀ ਉਹ ਮੋਹਾਲੀ ਵਾਲੀ, ਵੀ ਕਿੱਦਾਂ ਅਮਰੂਦਾਂ ਦੇ ਬਾਗ ਲਾ ਤੇ ਅਤੇ 2 IAS ਅਫਸਰਾਂ ਦੀ ਜਨਾਨੀ ਵੋਟੀਆਂ ਦੇ ਵੀ ਨਾ ਪੈਸੇ ਟ੍ਰਾਂਸਫਰ ਹੋ ਸੀਗੇ, ਮਤਲਬ ਇੱਦਾਂ ਸਾਰੇ ਰਲ ਮਿਲ ਕੇ ਪੈਸਾ ਖਾਂਦੇ ਆ। ਅਤੇ ਫਿਰ ਤੁਸੀਂ ਵੇਖੋ ਕੇ ਜੀ 50-50 ਹੋ ਗਿਆ ਹੋਣਾ ਨਾ, 50 ਵਿਭਾਗ ਵਾਲੇ ਅਧਿਕਾਰੀ ਲੱਗ ਗਏ ਹੋਣੇ ਆ, 50 ਇਹ ਲੱਗ ਗਏ। ਸਵਾਲ ਤੁਸੀਂ ਇਹ ਦੇਖੋ ਫਿਰ ਇਹਨਾਂ ਦੀਆਂ ਮਨਜ਼ੂਰੀਆਂ ਨਹੀਂ ਦਿੱਤੀਆਂ ਜਾਂਦੀਆਂ, ਅਫਸਰ ਫਸ ਜਾਂਦੇ ਨਾ। ਪਿੱਛੇ ਵੀ ਰਿਪੋਰਟਾਂ ਨਸ਼ਰ ਹੋਈਆਂ, ਸਾਬਕਾ ਚੀਫ ਸੈਕਟਰੀ ਆਪਣੇ ਜਿਹੜੇ ਵਿਜੇ ਕੁਮਾਰ ਜੰਜੂਆ, ਉਹ ਤਾਂ ਵਿਚਾਰੇ ਕਹਿੰਦੇ ਚਿੱਠੀਆਂ ਲਿਖਦੇ ਰਿਟਾਇਰ ਹੋ ਗਏ ਪਰ ਮਨਜ਼ੂਰੀਆਂ ਨਹੀਂ ਦਿੱਤੀਆਂ। ਵਿਜੀਲੈਂਸ ਨੇ ਆਪ ਆਖਿਆ ਵੀ 100 ਤੋਂ ਵੱਧ ਫਾਈਲਾਂ ਐਸੀਆਂ ਵੀ ਜਿਹਦੀ ਮਨਜ਼ੂਰੀ ਨਹੀਂ ਮਿਲੀ। ਇਹ ਛੱਡੋ ਤੁਸੀਂ ਕੇ ਜੀ, ਮੈਂ ਤਾਂ ਇੱਕ ਖ਼ਬਰ ਪੜ੍ਹਿਆ ਜੀ, CBI ਵੀ ਇਸ ਰੋਲਾ ਰੋਣ ਡਈ ਆ, 500 ਤੋਂ ਵੱਧ ਕੇਸ ਆ CBI ਦੇ ਕੋਲ ਜਿਹਦੀ ਮਨਜ਼ੂਰੀ ਮੰਗਣ ਡਿਆ, ਕਹਿੰਦੇ ਮਨਜ਼ੂਰੀ ਨਹੀਂ ਦੇਣੀ। ਅਰੀ ਸਾਹਿਬ ਜਿਹੜੇ ਕਰਪਟ ਅਫਸਰ ਹੁੰਦੇ ਆ ਨਾ, ਲੀਡਰ ਨਾਲ ਰਲੇ ਹੁੰਦੇ ਆ, ਇਹਨਾਂ ਦੇ ਹੱਥ ਬੜਿਆਂ ਨੇ ਸਾਰੇ ਲੀਡਰਾਂ ਰਲਦੇ, ਜਿਹੜੀ ਸਰਕਾਰ ਆਉਂਦੀ ਉਹਦੇ ਹੱਥ ਰਲ ਜਾਂਦੇ ਇਹਨਾਂ ਦੇ। ਉਹਨੂੰ ਦੱਸ ਦੇਣਾ ਰਕੇ ਜੀ, ਉਹਨੂੰ ਰਾਹ ਦੱਸ ਦਿੰਦੇ, ਨਵਾਂ ਕਮਾਨ ਦਾ ਕਿੱਦਾਂ ਕਮਾਊ ਪੁੱਤ ਇਹ ਆ, ਇਹਨਾਂ ਨੂੰ ਪਤਾ ਅਫਸਰ ਉਹਨਾਂ ਦਾ ਵੇਖਿਆ ਹੀ ਆ। ਵੀ ਇੱਕ ਪੱਤਰਕਾਰ ਨੇ ਇੱਕ ਮੰਤਰੀ ਨੂੰ ਪੁੱਛਿਆ ਵੀ ਟਮਾਟਰਾਂ ਦੇ ਭਾਅ ਬਾਰੇ, ਉਹਨੇ ਕਿਹਾ ਵੀ ਤੇਰੀ ਜੇਲ੍ਹ ਬਾਰੇ, ਚਾਚਾ ਉਹਨੂੰ ਸਵਾਲ ਨਹੀਂ ਆਇਆ। ਸਮ੍ਰਿਤੀ ਇਰਾਨੀ ਦੇ ਇਹਦਾ ਤੇਜ਼ਤਰਾਰ ਪੱਤਰਕਾਰ ਆ, ਉਹ ਕਿੱਦਾਂ ਬੋਲਦਾ, ਰਕੇਸ਼ ਜੀ ਗੱਲ ਨਹੀਂ ਆਈ।
ਇਹਦੀ ਫਿਰ ਸਵਾਲ ਤੇ ਹੈ ਨਾ ਵੀ ਅਫਸਰ ਭ੍ਰਿਸ਼ਟਾਚਾਰ ਕਰਨ ਇਹਨਾਂ ਨੂੰ ਸਭ ਮਾਫ ਆ। ਹੁਣ ਮੇਰਾ ਵਰਗਾ ਮੰਤਰੀ ਜੇ ਬਣ ਜਾਵੇ ਮੈਨੂੰ ਤਾਂ ਰੇਲ ਦਾ ਨਾ ਕੋਕੋ ਨਹੀਂ ਆਉਂਦਾ ਨਾ ਪਤਾ ਲੱਗਣਾ ਸਾਨੂੰ ਤੇ ਸਾਨੂੰ ਤੇ ਅਫਸਰ ਨੇ ਦੱਸਣਾ ਵੀ ਇੱਥੋਂ ਮਾਲ ਆਉਣਾ ਹੀ ਤੇ ਅਫਸਰ ਇੱਡੇ ਢੀਠ ਹੋ ਗਏ ਨਾ ਜੀ ਇਹਨਾਂ ਨੂੰ ਜੋ ਮਰਜ਼ੀ ਕਹਿ ਜਾਓ ਉਹਨਾਂ ਕੋਈ ਫਰਕ ਨਹੀਂ ਉਹਨਾਂ ਦੂਜੇ ਬੰਦੇ ਵੀ ਕਾਰੇ ਕਰ ਲੈਂਦੇ ਆ ਮਜ਼ਦੂਰੀ ਦੇਣੀ ਕਹਿੰਦੇ ਆ ਮਜ਼ਦੂਰੀ ਮਿਲਦੀ ਨਹੀਂ ਰਕੇ ਜੀ। ਪਰਾਲੀ ਦੇਖੋ ਸਾੜਨ ਦਾ ਮਾਮਲਾ ਹਮੇਸ਼ਾ ਸਾਹਮਣੇ ਜਦੋਂ ਆਉਂਦੇ ਤੇ ਇਹ ਰੌਲਾ ਪੈਂਦਾ ਵੀ ਪ੍ਰਦੂਸ਼ਣ ਹੋ ਰਿਹਾ ਇਹਦੇ ਨਾਲ। ਬਹੁਤ ਸਾਰੀਆਂ ਰਿਪੋਰਟਾਂ ਵੀ ਆਈਆਂ ਪਰ ਪਰਾਲੀ ਨੂੰ ਜਿਹੜੀ ਅੱਗ ਲਾਉਣੀ ਰੁਕੀ ਨਹੀਂ। ਕਿਸਾਨ ਦਾ ਇਹ ਕਹਿਣਾ ਕਿ ਸਾਡੀ ਹੀ ਮਜਬੂਰੀ ਹੈ ਪਰ ਪਰਾਲੀ ਨੂੰ ਠਿਕਾਣੇ ਲਾਉਣ ਵਾਸਤੇ ਸੈਂਟਰ ਗੌਰਮੈਂਟ ਵੱਲੋਂ ਫੰਡ ਜਾਰੀ ਕੀਤਾ ਜੀ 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 ਪੰਜਾਬ ਨੂੰ ਵੀ ਫੰਡ ਜਾਰੀ ਕੀਤਾ ਜਾਂਦਾ। ਹੁਣ ਕਹਿੰਦੇ ਵੀ ਜਿਹੜੀਆਂ ਮਸ਼ੀਨਾਂ ਲੈ ਕੇ ਦੇਣੀਆਂ ਮਸ਼ੀਨਾਂ ਤਾਂ ਲਈਆਂ ਹੀ ਨਹੀਂ ਉਹ ਲੱਭ ਨਹੀਂ ਰਹੀਆਂ ਤੇ 150 ਕਰੋੜ ਰੁਪਏ ਦਾ ਘਟਾਲਾ ਉਹ 'ਚ ਵੀ ਕਰ ਗਿਆ ਵੀ ਦੋ ਹੀ ਖਬਰਾਂ ਕਿਤੇ ਹੈਗੀਆਂ ਜੀ ਪਹਿਲੀ 100 ਕਰੋੜ ਦੇ ਦੂਜੀ 150 ਕਰੋੜ ਦੇ ਵੀ 250 ਕਰੋੜ ਵੀ 2-4% ਸਾਡੇ ਆ ਵੀ ਭੇਜਿਆ ਕਰੋ ਇਹਨਾਂ ਨੂੰ ਸਾਨੂੰ ਕੋਈ ਐਡੀ ਦੇ ਦਿਆ ਕਰਨਾ ਤੇ ਚਲੋ ਕੀ ਪੂਰਾ ਮਾਮਲਾ ਵੇਖੋ ਜੀ ਪਰਾਲੀ ਦਾ ਸਾਂਭਣ ਵਾਸਤੇ ਵੀ ਸਾੜੀ ਨਾ ਆ ਜਾਵੇ। ਵੇਖੋ ਜਦੋਂ ਸਾੜਦੇ ਆ ਜ਼ਮੀਨ ਨੂੰ ਵੀ ਨੁਕਸਾਨ ਹੁੰਦਾ ਜ਼ਮੀਨ ਦੀ ਉਪਜਾਊ ਸ਼ਕਤੀ ਜਿਹੜੀ ਘੱਟਦੀ ਆ ਜੀ ਲੋਕਾਂ 'ਚ ਵੀ ਬਿਮਾਰੀਆਂ ਫੈਲਦੀਆਂ ਐਕਸੀਡੈਂਟ ਵੀ ਬੜੇ ਹੁੰਦੇ ਆ ਅੱਗ ਲੱਗਦੇ ਧੂੰਆਂ ਫੈਲ ਜਾਂਦਾ ਕਈ ਕੀਮਤੀ ਜਾਨਾਂ ਚਲ ਜਾਂਦੀਆਂ। ਪੋਲਿਊਸ਼ਨ ਸਰਕਾਰ ਕਹਿੰਦੀ ਆ ਵੀ ਕਿਸਾਨ ਕਹਿੰਦੇ ਵੀ ਸਾਡੀ ਕੋਈ ਆਰਥਿਕ ਮਦਦ ਕਰੋ ਸਾਨੂੰ ਕੋਈ ਮਸ਼ੀਨਾਂ ਸਾਂਭਣ ਸੰਭਾਲਣ ਲੈ ਕੇ ਦਿਓ ਜਾਂ ਕੋਈ ਸਾਨੂੰ ਪਰਾਲੀ ਨੂੰ ਨਾ ਸਾੜੀਏ ਉਹਨੂੰ ਸਾਂਭਣ ਵਾਸਤੇ ਖਰਚਾ ਦਿਓ ਪ੍ਰਤੀ ਕਿੱਲਾ ਦੇ ਹਿਸਾਬ ਨਾਲ ਉਹ ਸੈਂਟਰ ਸਰਕਾਰ ਫੰਡ ਭੇਜਦੀ ਆ। 2018-19 ਤੋਂ ਲੈ ਕੇ 22-23 ਤੱਕ ਪਰਾਲੀ ਪ੍ਰਬੰਧਨ ਲਈ ਪੰਜਾਬ ਨੂੰ 1426.45 ਕਰੋੜ ਰੁਪਏ ਮਿਲੇ ਜੀ ਤੇ ਹੁਣ ਕੇਂਦਰ ਸਰਕਾਰ ਦੇ ਕ੍ਰਿਸ਼ੀ ਐਂਡ ਕਿਸਾਨ ਕਲਿਆਣ ਮੰਤਰਾਲਿਆ ਜਿਹੜਾ ਉਹਨੇ ਇੱਕ ਚਿੱਠੀ ਜਾਰੀ ਕਰਤੀ ਹੈ 4 ਸੂਬਿਆਂ ਲਈ ਪੰਜਾਬ ਹਰਿਆਣਾ ਮੱਧ ਪ੍ਰਦੇਸ਼ ਤੇ ਯੂਪੀ ਲਈ ਨਵੀਂ ਗਾਈਡਲਾਈਨ ਜਾਰੀ ਕਰਤੀ ਵੀ ਹੁਣ ਤੁਹਾਨੂੰ 60% ਫੰਡ ਮਿਲੇਗਾ 40,000 ਆਪ ਖਰਚੋਗੇ। ਹੋਰ ਇੱਦਾਂ ਪੰਜਾਬ ਦੇ ਵਿੱਚ ਜਿਹੜਾ ਫੰਡ ਮਿਲਿਆ ਤੇ 150 ਕਰੋੜ ਰੁਪਏ ਦੀ ਹੇਰਾਫੇਰੀ ਹੋ ਗਈ। ਹੁਣ ਜੇ 40% ਇਹ ਆਪ ਖਰਚਦੇ ਤੇ 100 ਕਰੋੜ ਦਾ ਸਰਕਾਰ ਦੇ ਉੱਤੇ ਬੋਝ ਪੈ ਜਾਣਾ। ਦੇਖੀ ਜੀ ਜਦੋਂ ਸਭ ਤੋਂ ਪਹਿਲਾਂ ਰੌਲਾ ਪਿਆ ਸੀ ਨਾ ਇੱਕ ਵਾਰੀ ਬਫੋਰਸ ਘੁਟਾਲਾ ਹੋਇਆ ਸੀ ਕਹਿੰਦੇ 32 ਕਰੋੜ ਰੁਪਏ ਕਮਿਸ਼ਨ ਖਾ ਗਏ ਇੱਥੇ ਤੇ 150-200 ਕਰੋੜ ਰੁਪਏ ਤੋਂ ਗੱਲ ਹੀ ਕੋਈ ਨਹੀਂ ਥੱਲੇ ਹੁੰਦੇ ਉਹ ਅਮਰੂਦਾਂ ਦਾ ਘੁਟਾਲਾ ਵੀ 200 ਕਰੋੜ ਦਾ ਸੀ। ਵੇਖੋ ਨਾ ਯੁੱਗ ਤਰੱਕੀ ਕਰਨ ਡਿਆ ਸਾਇੰਸ ਤਰੱਕੀ ਕਰਨ ਡੀ ਇਹ ਤਰੱਕੀ ਕਰਨ ਡੇ ਆ ਚੰਨ ਤੇ ਪਹੁੰਚ ਗਏ ਲੱਖਾਂ ਦੋ ਕਰੋੜਾਂ ਦੇ ਆ ਗਏ ਆ ਇਹੀ ਚੰਨ ਤੇ ਪਹੁੰਚ ਗਏ ਇਹੀ ਚੰਨ ਤੇ ਪਹੁੰਚਣਾ ਉਹਨਾਂ ਨੇ ਪਹੁੰਚਿਆ ਜਿਵੇਂ ਪਲਾਟ ਲੈਣੇ ਵੇਖੋ ਲੋਕੀ ਲੈ ਰਹੇ ਪਲਾਟ ਉੱਥੇ ਜਿਹਨਾਂ ਕੋਲ ਪੈਸਾ ਹੈਗਾ। ਹੁਣ ਸੈਂਟਰ ਦੇ ਤਹਿਤ ਵੀ ਐਨੂਅਲ ਐਕਸ਼ਨ ਪਲਾਨ ਦਿਓ ਜੀ ਫਿਰ ਉਹਦੇ ਹਿਸਾਬ ਨਾਲ ਫੰਡ ਜਾਰੀ ਹੋਊਗਾ ਜੀ ਤੇ ਪੰਜਾਬ ਦੇ ਵਿੱਚ 19.90 ਮਿਲੀਅਨ ਟਨ ਪਰਾਲੀ ਦਾ ਜਿਹੜਾ ਹੁੰਦੀ ਆ ਪਰਾਲੀ ਜਿਹੜੀ ਹੁੰਦੀ ਆ ਤੇ ਹਰ ਸੀਜ਼ਨ ਦੇ ਵਿੱਚ ਜਿਹੜੀ 19.90 ਮਿਲੀਅਨ ਟਨ ਆ ਇਹਦੇ ਵਿੱਚੋਂ 9 ਮਿਲੀਅਨ ਜਿਹੜੀ ਪਰਾਲੀ ਹੈਗੀ ਆ ਨਾ ਉਹ ਇਨ ਸੀਟੂ ਤੇ 3.5 ਮਿਲੀਅਨ ਪਰਾਲੀ ਐਕਸ ਸੀਟੂ ਦੇ ਵਾਲਾ ਪ੍ਰਬੰਧ ਕੀਤਾ ਜਾਂਦਾ ਵੀ ਇਹਨੂੰ ਸਾਂਭਿਆ ਸਾਫ ਸੰਭਾਲ ਹੁੰਦੀ ਆ। ਇਨ ਸੀਟੂ ਤੇ ਐਕਸ ਸੀਟੂ ਦਾ ਪ੍ਰਬੰਧ ਦਾ ਪਰਾਲੀ ਦਾ ਮਤਲਬ ਹੈਗਾ ਵੀ ਇਹਨਾਂ ਨੂੰ ਖੇਤਾਂ ਤੋਂ ਹਟਾ ਕੇ ਪਿੰਡਾਂ ਤੇ ਉਪਯੋਗ ਵਾਸਤੇ ਬਾਇਓਮਾਸ ਦੀ ਜੈਵਿਕ ਖਾਦ ਜਾਂ ਹੋਰ ਅੰਨੀਆਂ ਚੀਜ਼ਾਂ ਦਾ ਦੂਜੇ ਕੰਮਾਂ ਦੇ ਵਿੱਚ ਵਰਤੀ ਜਾਂਦੀ ਆ ਰੀਯੂਜ਼ ਹੋ ਜਾਂਦਾ ਨਾ ਰੀਯੂਜ਼ ਤੇ 7.59 ਮਿਲੀਅਨ ਟਨ ਜਿਹੜੀ ਪਰਾਲੀ ਆ ਉਹ ਸਾੜੀ ਜਾਂਦੀ ਆ ਜੀ। 31.43 ਲੱਖ ਹੈਕਟੇਅਰ ਤੇ ਗੇਹੂੰ ਦੀ ਫਸਲ ਹੁੰਦੀ ਆ ਤੇ 12.57 ਲੱਖ ਹੈਕਟੇਅਰ ਤੇ ਜਿਹੜੀ ਪਰਾਲੀ ਆ ਸਾੜੀ ਜਾਂਦੀ ਆ। ਹੁਣ ਹੋਇਆ ਕਿ ਵੀ ਜਿਹੜੀਆਂ ਮਸ਼ੀਨਾਂ ਨੇ ਦਿੱਤੀਆਂ ਗਈਆਂ 13% ਦੇ ਨਾਂ ਲੋਕਾਂ ਦੇ ਨਾਂ ਤੇ ਮਸ਼ੀਨਾਂ ਲਾਟ ਹੋਈਆਂ ਜਿਹਨਾਂ ਨੂੰ ਕਦੀ ਮਿਲੀਆਂ ਹੀ ਨਹੀਂ ਪਟਾਰੀ ਸਾਹਿਬ ਤਰਕੇਸ਼ ਜੀ ਕਹਿੰਦੇ ਵੀ ਅਜੇ ਤਾਂ ਹੋਰ ਬਣਦੇ ਆ ਵੀ ਜਿਹਨਾਂ ਨੂੰ ਤਾਂ ਜਿਹਨਾਂ ਕੋਲ ਲੱਭੀਆਂ ਨਹੀਂ ਇਹਦੇ ਜਿਹੜੇ ਸਾਹਮਣੇ ਆ ਗਏ ਉਹ ਆ ਇਹ ਨਾ ਪੰਜਾਬ ਸਰਕਾਰ ਵੱਲੋਂ 2018 ਤੋਂ ਲੈ ਕੇ 2021-22 ਤੱਕ ਸੈਂਟਰਲ ਸਕੀਮ ਹੈਗੀ ਸੀ ਪ੍ਰਮੋਸ਼ਨ ਆਫ ਐਗਰੀਕਲਚਰ ਮੈਕਨਾਈਜੇਸ਼ਨ ਫਾਰ ਇੰਸਟੀਟਿਊ ਮੈਨੇਜਮੈਂਟ ਆਫ ਕਰੋਪ ਰੈਜੀਡਿਊ ਇੱਕ ਲਾਗੂ ਕੀਤੀ ਸੀ। ਇਹਨਾਂ ਸਕੀਮਾਂ ਦੇ ਕਿਸਾਨਾਂ ਨੂੰ ਫਾਰਮਰ ਗਰੁੱਪਸ ਨੂੰ ਕੋਆਪਰੇਟਿਵ ਸੁਸਾਇਟੀਆਂ ਨੂੰ FDO ਨੂੰ ਤੇ ਪੰਚਾਇਤਾਂ ਨੂੰ ਮਸ਼ੀਨਾਂ ਦੇਣੀਆਂ ਸੀ ਇਹ ਲੈ ਕੇ ਦੇਣੀਆਂ ਪਰਾਲੀ ਦੀ ਸਾਂਭ ਸੰਭਾਲ ਵਾਸਤੇ ਵੀ ਉਹ ਕੱਟਣਗੀਆਂ ਜਦੋਂ ਉਹ ਗੰਢਾਂ ਬੰਨਣਗੀਆਂ ਮਸ਼ੀਨਾਂ ਨਾਲ ਇਹਨਾਂ 'ਚ ਕਈਆਂ ਦੇ ਉਹਨਾਂ ਕੋਲ ਸਕੀਮਾਂ 'ਤੇ ਕਿਸੇ ਨੇ 20% ਪੈਸੇ ਦੇਣੇ ਸੀ ਕਿਸੇ ਨੇ 50% ਦੇਣੇ ਸੀ ਬਾਕੀ ਜਿਹੜਾ 80% ਜਾਂ 50% ਉਹ ਸੈਂਟਰ ਵੱਲੋਂ ਜਿਹੜਾ ਫੰਡ ਆਉਂਦਾ ਉਹ 'ਚ ਮਿਲਣਾ ਸੀ ਅਤੇ ਪੰਜਾਬ ਸਰਕਾਰ ਨੇ ਆਉਂਦੇ ਵੀ ਇਹ ਗ੍ਰਾਂਟ ਨਾਲ 90,422 ਮਸ਼ੀਨਾਂ ਖਰੀਦੀਆਂ 20 ਜ਼ਿਲ੍ਹਿਆਂ ਦਾ ਜਦੋਂ ਸਰਵੇ ਕੀਤਾ ਗਿਆ ਤਾਂ 11,275 ਮਸ਼ੀਨਾਂ ਅਲਾਟੀਆਂ ਦੇ ਕੋਲ ਮਿਲੀਆਂ ਹੀ ਨਹੀਂ। ਰਕੇਸ਼ ਜੀ ਸਵਾਲ ਇਹ ਹੈ ਤੁਸੀਂ ਬਾਰ ਬਾਰ ਵੇਚਦੇ ਹੋ ਰਕੇਸ਼ ਜੀ ਸਵਾਲ ਇਹ ਵੀ ਦੇਖੋ ਘਪਲੇ ਨਸ਼ਰ ਹੁੰਦੇ ਨੇ ਕਰੋੜਾਂ ਰੁਪਏ ਦੇ ਘਪਲੇ ਨਸ਼ਰ ਹੁੰਦੇ ਨੇ ਤੁਹਾਨੂੰ ਯਾਦ ਆਉਣਾ ਪਿਛਲੀਆਂ ਸਰਕਾਰਾਂ ਦੇ ਦੌਰਾਨ ਇੱਕ ਸਿਟੀ ਸੈਂਟਰ ਘੁਟਾਲਾ ਵੀ ਹੋਇਆ ਸੀ ਲੁਧਿਆਣੇ ਦੇ ਵਿੱਚ ਮੁੜ ਕੇ ਉਹਨਾਂ 'ਤੇ ਮਿੱਟੀ ਪੈ ਜਾਂਦੀ ਹੈ ਬਣਦਾ ਬਣਾਉਂਦਾ ਕੱਖ ਨਹੀਂ ਵੀ ਠੀਕ ਹੈ ਸਾਡਾ ਅਸੀਂ ਤਾਂ ਵਾਰ ਵਾਰ ਲੋਕਾਂ ਨੂੰ ਕਹਿੰਦੇ ਹਾਂ ਵੀ ਤੁਸੀਂ ਜਾਗਰੂਕ ਹੋਵੋ
ਇਹ ਪੈਸਾ ਤੁਹਾਡੇ ਡਿਵੈਲਪਮੈਂਟ ਤੇ ਖਰਚ ਹੋਣਾ ਸੀ। ਦੇਖੋ ਇਹਦੇ ਨਾਲ ਕੋਈ ਸਕੂਲ ਬਣਦਾ, ਕੋਈ ਹਸਪਤਾਲ ਬਣਦਾ, ਲੋਕਾਂ ਨੂੰ ਉਹਦਾ ਫਾਇਦਾ ਹੁੰਦਾ, ਕੋਈ ਸੜਕਾਂ ਬਣਦੀਆਂ, ਇਹਨਾਂ ਤੇ ਗਲੀਆਂ ਨਾਲੀਆਂ ਜੀ ਲੋਕਾਂ ਨੂੰ ਕੀਤਾ। ਐਡੇ ਢੀਠ ਅਫਸਰ ਆ ਇੱਥੋਂ ਦੇ ਕਰਕੇ ਜੀ, ਵਾਰ ਵਾਰ ਫੋਨ ਕਰੋ ਨਹੀਂ ਸੁਣਦੇ। ਉਦਾਂ ਕਹਿੰਦੇ ਵੀ ਡੇਂਗੂ ਦੇ ਇਹਨਾਂ ਨੇ ਲਾਏ ਆ, ਡੇਂਗੂ ਦਾ ਮੱਛਰ ਨਾ ਹੋਵੇ ਤੇ ਇੱਥੇ ਸਾਰੇ ਲਾ ਕੇ ਨਾ ਬੰਬੀ ਚੋਂ ਪਾਣੀ ਆਉਣ ਡਿਆ ਤੇ ਅਫਸਰ ਸਾਹਿਬ ਨੂੰ ਕਹਿ ਕਹਿ ਥੱਕ ਗਏ, ਕੋਈ ਇਹਨਾਂ ਨੂੰ ਸੁਣਵਾਈ ਨਹੀਂ ਆ। ਤੇ ਉਦਾਂ ਮੀਟਿੰਗ 'ਚ ਚੱਲੇ ਆ, ਮੀਟਿੰਗ 'ਚ ਕਰਦੇ ਕੰਮ ਤਾਂ ਤੁਸੀਂ ਕਰਦੇ ਕੋਈ ਨੀ, ਤਨਖਾਹਾਂ ਤੁਸੀਂ ਪੂਰੀਆਂ ਲੈਂਦੇ ਜੇ। ਤੇ ਭਗਵੰਤ ਮਾਨ ਜੀ ਕਹਿੰਦੇ ਸਰਕਾਰ ਆ ਕੇ ਦੁਆਰ ਅਫਸਰ ਤੁਹਾਡੀ ਗੱਲ ਸੁਣ ਕੇ ਅਫਸਰ ਦੱਸੋ ਤੇ ਗੱਲ ਸੁਣ ਲੈਣ। ਹਰਦੀਪ ਸਿੰਘ ਨੂੰ ਮੈਂ 4 ਫੋਨ ਕਰ ਚੁੱਕਿਆ, ਮੇਰਾ ਖਿਆਲ ਉਹਨਾਂ ਨੇ ਮੇਰਾ ਵਟਸਐਪ ਜਿਹੜਾ ਨਾ ਬਲੌਕ ਤੇ ਲਾਇਆ, ਵਟਸਐਪ ਮੈਸੇਜ ਕਰੋ, ਵਟਸਐਪ ਜਾਂਦਾ ਨੀ ਇਹਨਾਂ ਨੂੰ। ਕਾਰਪੋਰੇਸ਼ਨ ਚ ਨੇ ਕਮਿਸ਼ਨਰ ਸਾਹਿਬ ਤੇ ਚਲੋ ਨਵੇਂ ਆਏ, ਪਰ ਨਾ ਉਹਨਾਂ ਦੇ ਕੰਮ ਤੇ ਕੋਈ ਜੂ ਨਹੀਂ ਸਕਦੀ। ਜਿੰਨੇ ਮਰਜ਼ੀ ਕਦੇ ਮੈਨੂੰ ਫੋਨ ਕਰੀ ਜਾਓ, ਮੈਂ ਤੇ ਰਾਜਾ ਵਾਂ ਤੇ ਰਾਜਾ ਵਾਂਗੂ ਰਹੂੰਗਾ। ਅਫਸਰ ਸਿੰਘ ਰਾਜੇ ਆ, ਇਹ ਤੇ ਮੰਦਰ ਤੇ ਮੁੱਖ ਮੰਤਰੀ ਗੱਲ ਨੀ ਸੁਣਦੇ। ਦੇਖੋ ਡੀਜੀਪੀ ਸਾਹਿਬ ਨੇ ਰਿਪੋਰਟ ਵੀ ਦਿੱਤੀ ਅਜੇ ਤੱਕ ਜਿਹੜੀ ਉਹਨਾਂ ਨੇ ਮੰਗੀ ਸੀ। ਉਹ ਕਹਿੰਦੇ ਥੱਲੇ ਆ ਗਏ ਮੁੱਖ ਮੰਤਰੀ, ਮੈਂ ਕਿਹੜੀ ਦੁਨੀਆ ਦੇ ਰਹਿੰਦੇ ਨੇ, ਸਰਕਾਰ ਆਊਗੇ ਦੁਬਾਰ ਅਫਸਰ ਤੁਹਾਡੀ ਗੱਲ ਸੁਣਨਗੇ। ਉਹ ਨਾ ਤੁਹਾਡਾ ਕੋਈ ਲੀਡਰ ਲੱਭਦਾ, ਨਾ ਕੋਈ ਅਫਸਰ ਲੱਭਦਾ, ਅਫਸਰ ਦਫ਼ਤਰ ਦੇ ਵਿੱਚ ਲੱਭ ਕੇ ਗੱਲ ਸੁਣਦੇ ਨਾ, ਤੇ ਇਹ ਬੜੀ ਵੱਡੀ ਗੱਲ ਹੈਗੀ ਆ। ਫਿਰ ਵੇਖੋ ਵੀ ਆਹ ਜਿਹੜੀ ਮਸ਼ੀਨਾਂ ਦੀ ਜਾਂਚ ਕਰੇਗੀ, 13% ਇਹੋ ਜਿਹੇ ਲਾਡੀ ਮਿਲੇ ਜਿਹਨਾਂ ਨੂੰ ਅੱਜ ਦੀ ਡੇਟ ਤੱਕ ਮਸ਼ੀਨ ਹੀ ਨੀ ਮਿਲੀ, ਕਾਗਜ਼ਾਂ ਦੀ ਲਾਡ ਹੋਈ ਆ ਦਿੱਤੀ ਹੈ। ਹੁਣ ਵੇਖੋ ਇਨਕੁਆਇਰੀ ਮਾਰ ਹੋਈ, ਪਰ ਹੁਣ ਤੱਕ ਕਿਸੇ ਦੋਸ਼ੀ ਦੇ ਖਿਲਾਫ ਟ੍ਰਾਂਸਪੋਰਟੇਸ਼ਨ ਘੁਟਾਲਾ ਬੜਾ ਰੌਲਾ ਪਿਆ ਸੀ, ਕਾਂਗਰਸੀਆਂ ਨੇ ਬੜਾ ਰੌਲਾ ਪਾਇਆ, ਵਿਜੀਲੈਂਸ ਦਾ ਦਫ਼ਤਰ ਵੀ ਜਾ ਕੇ ਘੇਰ ਲਿਆ ਸੀ, ਕਹਿੰਦੇ ਲੈਣ ਦਾ ਜੇ ਆਸ਼ੂ ਫੜ ਲਓ, ਫੜ ਕੇ ਵਿਖਾਓ, ਤੇ ਵਿਜੀਲੈਂਸ ਨੇ ਵੀ ਉਦਣ ਫਿਰ ਫੜ ਲਿਆ, ਪਰ ਮੁਹਾਲੀ ਨੀ ਫੜਿਆ, ਫੜ ਲੁਧਿਆਣੇ ਲਿਆ ਸੀ ਆ ਕੇ ਇੱਕ ਨਾਈ ਦੀ ਦੁਕਾਨ ਤੋਂ ਸਲੂਨ 'ਚ ਆਪਣੀ ਦਾੜੀ ਦੁੜੀ ਠੀਕ ਕਰਾਉਣ ਡਿਆ ਸੀ। ਹੁਣ 6-7 ਮਹੀਨੇ ਲਾਏ ਨੇ ਤੇ ਅੱਜ ਈਡੀ ਵੀ ਚੱਲ ਗਈ ਇਹਨਾਂ ਕੋਲ, ਈਡੀ ਨੇ ਪਹਿਲੇ ਵਿਜੀਲੈਂਸ ਕੋਲ ਪੂਰਾ ਰਿਕਾਰਡ ਰਿਕੂਰਡ ਮੰਗ ਲਿਆ ਸੀ ਵੀ ਕਿਸ ਤਰ੍ਹਾਂ ਇਹਨਾਂ ਕੋਲ ਕਿਹੜੀ ਟੈਕਨੀਕ ਆ, ਵੀ ਜਿਹੜਾ ਮੋਟਰਸਾਈਕਲਾਂ 'ਤੇ ਹੀ ਟਰੱਕਾਂ ਦਾ ਸਮਾਨ ਧੋਈ ਜਾਂਦੇ ਆ, ਵੀ ਇਹਨਾਂ ਕੋਲ ਟੈਕਨੀਕ ਸੀਗੀ ਹੈ, ਅਤੇ ਛਾਪਾਮਾਰੀ ਹੋਈ ਹੈ। ਇਹਦੇ ਨਾਲ ਕਿਸੇ ਜੀ ਇੱਕ ਹੋਰ ਸਵਾਲ ਹੈ, ਸਾਬਕਾ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਦੇ ਜਿਹੜੇ ਮੀਡੀਆ ਸਲਾਹਕਾਰ ਜਿਹਨਾਂ ਦੀ ਤੂਤੀ ਬੋਲਦੀ ਸੀ, ਆਲੇ ਦੁਆਲੇ ਅਫਸਰ ਫਿਰਦੇ, ਇੱਕ ਬਲਕ ਹਜ਼ਾਰ ਮਹਿਲ ਨੁਮਾ ਕਹਿੰਦੇ ਇਹਨਾਂ ਨੇ ਬਣਾਇਆ ਮੈਰਿਜ ਪੈਲਸ, ਉਹਦੀ ਫੀਤੇ ਫੂਤੇ ਲੈ ਕੇ ਜਾਂਚ ਵੀ ਹੋਈ ਅਤੇ ਆਮਦਨ ਤੋਂ ਵੱਧ ਜਾਇਦਾਦ ਇਹਨਾਂ ਨੇ ਬਣਾਈ, ਇਹ ਵਿਜੀਲੈਂਸ ਦੇ ਆਰੋਪ ਆ, ਅਸੀਂ ਨਹੀਂ ਕਹਿ ਰਹੇ। ਅਤੇ ਇਹਨਾਂ ਨੂੰ ਵੀ ਬੁਲਾਇਆ ਸੀ ਅਤੇ ਜ਼ਮਾਨਤ ਇਹਨਾਂ ਦੀ ਵੀ ਹੁਣ ਕਹਿੰਦੇ ਵੀ ਉਹਨਾਂ ਨੇ ਰਾਹਤ ਦਿੱਤੀ ਨਹੀਂ ਆ, ਅਤੇ ਕੀ ਇਹਨਾਂ ਇਹ ਫੜਨਗੇ, ਇਹ ਫੜੇ ਜਾਣਗੇ ਜਾਂ ਫਿਰ ਹੁਣ ਉਤਲੀ ਅਦਾਲਤ ਜਾਣਗੇ। ਅਤੇ ਆਪਣੇ ਜਿਹੜੇ ਡਿਪਟੀ ਸੀਐਮ ਓਮ ਪ੍ਰਕਾਸ਼ ਸੋਨੀ ਨੇ, ਉਹਨਾਂ ਦੀ ਵੀ ਜ਼ਮਾਨਤ ਮੇਰਾ ਖਿਆਲ ਕੱਲ੍ਹ ਲੱਗਣੀ ਸੀ, ਪਰ ਉਹਨਾਂ ਦੇ ਵਕੀਲ ਪੇਸ਼ ਹੋ ਕੇ ਕਹਿੰਦੇ ਨਹੀਂ, ਅਸੀਂ ਆਪਣੀ ਅਰਜ਼ੀ ਵਾਪਸ ਲੈਂਦੇ ਹਾਂ, ਦੁਬਾਰਾ ਪ੍ਰਪੇਅਰ ਹੋ ਕੇ ਆਵਾਂਗੇ। ਇਹ ਕੀ ਹੈ, ਤਿੰਨੇ ਇਕੱਠੀਆਂ ਕਵਰਾਂ ਕਰਦੇ? ਵੇਖੋ ਜੀ, ਹੁਣ 2000 ਕਰੋੜ ਦਾ ਟੈਂਡਰ ਘਟਾਲਾ ਸੀ ਜੀ, ਜਿੱਦਾਂ ਤੁਸੀਂ ਦੱਸਿਆ ਵੀ ਗਏ ਦੇ ਚਣੇ ਜਿਹੜੀ ਢਲਾਈ ਆ, ਸਕੂਟਰਾਂ ਸਕਾਟਰਾਂ 'ਤੇ ਹੋ ਗਈ, ਮੋਟਰਸਾਈਕਲਾਂ 'ਤੇ ਹੋ ਗਈ, ਟੈਂਪੂਆਂ 'ਤੇ ਹੋ ਗਈ, ਉਹ ਸਾਰੇ ਨੰਬਰ ਉਹ ਤੁਸੀਂ ਵੇਖੋ ਹੇਰਾਫੇਰੀ ਕਰਨ ਲੱਗੇ। ਹੇਰਾਫੇਰੀ ਮਤਲਬ ਪੈਸਾ ਉਸ ਟਾਈਮ ਖਰਚਣ ਦੀ ਇੰਨੀ ਤੇਜ਼ੀ ਸੀ ਨਾ ਇਹਨਾਂ ਨੂੰ, ਬਈ ਇਹਨਾਂ ਨੂੰ ਲੱਗਦਾ ਸੀ ਵੀ ਛੇਤੀ ਛੇਤੀ ਇਹ ਫੰਡ ਜਿਹੜਾ ਮੁਕਾ ਦੇਈਏ, ਗੱਡੀ ਜਿਹੜੀ ਦਾ ਨੰਬਰ ਆਇਆ ਨਾ ਵੇਖਿਆ ਨਹੀਂ ਵੀ ਕਿਹੜੀ ਦਾ ਨੰਬਰ ਆ, ਜਿੱਦਾਂ ਕੋਈ ਜਿਹੜੀ ਕੋਈ ਲਿਸਟ ਲਾਇਆ ਹੋਈ ਲਿਸਟ ਚਾੜ ਤੀ। ਹੁਣ ਵੇਖੋ ਮੰਤਰੀ ਕਹਿੰਦਾ ਵੀ ਮੈਂ ਥੋੜ੍ਹਾ ਵੇਖਣਾ ਸੀ ਅਤੇ ਅਫਸਰਾਂ ਨੇ ਵੇਖਣਾ ਸੀ, ਇਹ 'ਚ ਟੈਂਡਰ ਕਢਾਲੇ ਜਾ ਆਸ਼ੀ ਸ਼ਾਹ ਸੇ ਵਿਜੀਲੈਂਸ ਨੇ ਕੇਸ ਰਜਿਸਟਰਡ ਕਰਤਾ ਜੀ, 6-7 ਮਹੀਨੇ ਬਾਅਦ ਬੇਲ ਹੋਈ ਹੈ ਅਤੇ ਕਦੇ ਸੁੱਖ ਦਾ ਸਾਹ ਲਿਆ, ਮੁਸ਼ਕਲਾਂ ਫਿਰ ਵੱਧ ਗਈਆਂ। ਅੱਜ ਈ ਡੀ ਨੇ ਸਵੇਰੇ ਦੀ ਲੁਧਿਆਣੇ ਦੇ ਕੋਚਨ ਮਾਰਕੀਟ ਦੇ ਕੋਰਨਰ ਘਰ 'ਤੇ ਰੇਡ ਕਰਤੀ। ਮੇਰਾ ਕਹਿੰਦੇ ਆ ਕਦੀ ਜੀ ਕਰਦਾ ਇਹਨਾਂ ਨੂੰ ਮਿਲ ਕੇ ਆਵਾਂ ਅਤੇ ਇਹਨਾਂ ਨੂੰ ਪੁੱਛਿਆ ਵੀ ਤੁਸੀਂ ਜੇ ਕੋਈ ਮਾਲ ਖਾਧਾ ਤਾਂ ਵੇਖੋ ਇਕੱਲੇ ਤਾਂ ਇੰਨਾ ਮਾਲ ਖਾ ਨਹੀਂ ਸਕਦੇ, ਅੰਦਰ ਤੁਸੀਂ ਗਏ 6 ਮਹੀਨੇ ਕੋਈ ਨਾਲ ਬੰਦਾ ਗਿਆ? ਕੋਈ ਨਹੀਂ ਗਿਆ, ਅਫਸਰ ਉੱਥੇ ਭੱਜ ਗਿਆ, ਉੱਥੇ ਪਸ਼ਮੀਨੇ ਦੀਆਂ ਸ਼ਾਲਾਂ। ਇੱਕ ਹੋਸਪਿਟਲ ਵਾਲਾ ਦੱਸਣ ਦਿਆ ਸੀ, ਕਿਸੇ ਮੈਨੂੰ ਸੁਣਾਈ ਗੱਲ, ਜਲੰਧਰ 'ਚ ਇੱਕ ਹੋਸਪਿਟਲ ਆ ਜੀ, ਉੱਥੇ ਇੱਕ ਮੰਤਰੀ ਨੇ ਜਾਣਾ ਜੋ ਚੰਡੀਗੜ੍ਹ ਨੂੰ ਜਾਣਾ ਤੇ ਉੱਥੇ ਰਾਜ ਬ੍ਰੇਕ ਮਾਰ ਲੈਣੀ, ਜੋ ਉਹਨਾਂ ਦੱਸਣ 'ਚ ਆਈ ਗੱਲ, ਬ੍ਰੇਕ ਮਾਰ ਕੇ ਲਿਆ ਫਰੂਟ ਫਲ ਲਿਆ ਜੂਸ ਲਿਆ ਵੀ ਗਏ, ਅੱਛਾ ਮੈਂ ਨਾ ਜਾਣਾ ਯਾਰ ਦਿੱਲੀ ਜਾਣਾ, 5 ਲੱਖ ਦੇ ਦੇ। ਉਹ ਆਉਂਦਾ ਹਰ ਹਫ਼ਤੇ ਹੀ ਆਵਣਾ ਉਹਨੇ, ਉਹਨੇ ਦੱਸੋ ਵੀ ਸਾਡੇ ਵਾਸਤੇ ਵਕਤ ਪੈ ਗਿਆ ਵੀ ਅਸੀਂ ਤਾਂ ਰੋਹੇ ਕਹਿਣਾ ਵੀ ਮੰਤਰੀ ਕਰੋ ਉੱਥੇ ਆਉਂਦੇ ਨੇ ਬ੍ਰੇਕ ਮਾਰ ਕੇ ਤੇ 5 ਲੱਖ ਰੁਪਇਆ ਲੈ ਜਾਣਾ ਵੀ ਮੈਂ ਦਿੱਲੀ ਜਾਣਾ। ਹੁਣ ਦੱਸੋ ਵੀ 5 ਲੱਖ ਖਾਧਾ ਜਾਣ ਡਿਆ ਹੁਣ ਬੰਦੇ ਕੋਲ ਜਦੋਂ ਉੱਥੇ ਗਿਆ। ਇਹਨਾਂ ਨੂੰ ਨਾ ਵੈਸੇ ਚਾਹੀਦਾ ਵੀ ਜਦੋਂ ਮਾਲ ਮੂਲ ਖਾਂਦੇ ਨਾ ਕਿਸੇ ਹਸਪਤਾਲ ਦਾ ਦੌਰਾ ਵੀ ਕਰ ਗਿਆ ਹੁਣ, ਕਿਤੇ ਪਿੰਗਲਵਾੜੇ ਦਾ ਹੀ ਦੌਰਾ ਕਰ ਰਹੇ ਵੀ ਲੋਕ ਕਿਸ ਤਰ੍ਹਾਂ ਉੱਥੇ ਰਹਿ ਰਹੇ ਨੇ, ਤੁਹਾਨੂੰ ਪਤਾ ਲੱਗੇ ਵੀ ਇਹ ਸ਼ਾਇਦ ਚੋਰੀ ਚਕਾਰੀ ਤੋਂ ਘੱਟ ਜਾਣ ਹਰ ਜਾਣ,
ਫੂਡ ਸਪਲਾਈ ਵਿਭਾਗ ਦੇ ਕੋਈ ਅਫਸਰਾਂ ਨੂੰ ਵੀ ਕਰਦੀ ਜਾਂਚ ਕਰਦੀ ਹੈ ਤੇ ਜਿਹੜਾ ਵਿਜੀਲੈਂਸ ਕੋਲੋਂ ਰਿਕਾਰਡ ਲੈ ਲਿਆ ਈਡੀ ਨੇ ਤੇ ਵੇਖੋ ਮੁਸ਼ਕਲਾਂ ਤਾਂ ਮੈਨੂੰ ਲੱਗਦੀਆਂ ਹੋਰ ਵੱਧ ਜਾਣਗੀਆਂ ਇਹਨਾਂ ਦੀਆਂ ਕਿਤੇ ਦੁਬਾਰਾ ਇਹਨਾਂ ਦਾ ਜਾਣਾ ਪੈ ਜੇ ਦੇਖੋ ਕੁਛ ਕੋਈ ਕੁਛ ਕਿਹਾ ਨਹੀਂ ਜਾ ਸਕਦਾ ਜੀ ਹਾਂ ਅਸੀਂ ਵੀ ਕੁਛ ਕਹਿ ਸਕਦੇ ਇਹ ਹੁਣ ਦੇਖੋ ਵਿਜੀਲੈਂਸ ਨੇ ਮਾਮਲਾ ਰਜਿਸਟਰ ਕੀਤਾ ਹੁਣ ਵਿਜੀਲੈਂਸ ਨੇ ਆਰੋਪ ਲਾਏ ਫੈਸਲਾ ਅਦਾਲਤ ਚਾਹੀਦਾ ਵੀ ਜਦੋਂ ਸੀਟ ਤੇ ਬਵੇ ਉਹਦੀ ਧੁੰਨ ਚ ਸਰੀਆ ਨਹੀਂ ਬਣਨਾ ਚਾਹੀਦਾ ਜਾਣੀ ਚਾਹੀਦੀ ਆ ਜਿਹੜੀ ਜਨਤਾ ਦੇ ਵੋਟਾਂ ਨਾਲ ਬਣੇ ਜੀ ਉਹਨਾਂ ਨੂੰ ਕੀੜੇ ਮਕੌੜੇ ਬਾਹਰ ਖਿਲਾਰ ਕੇ ਅੰਦਰ ਆਪ ਏਸੀ ਚ ਬੈਠੇ ਰਹਿੰਦੇ ਉਹ ਧੁੱਪੇ ਛੱਡਦੇ ਰਹਿੰਦੇ ਆ ਤੇ ਖੁਸ਼ ਹੁੰਦੇ ਆ ਅਫਸਰਾਂ ਨੂੰ ਇੱਕ ਬੂਹੇ ਵਾਰਦੇ ਆ ਬੰਦਿਆਂ ਨੂੰ ਵਿਖਾਉਂਦੇ ਵੀ ਅਸਰ ਤੁਹਾਡੇ ਕਰਕੇ ਸੱਦੇ ਜੇ ਉਹਨਾਂ ਕੋਲ ਫੀਸ ਲੈ ਲੈਂਦੇ ਅਸਰਾਂ ਦੂਜੇ ਬੂਹੇ ਬਾਹਰ ਕੱਢ ਦਿੰਦੇ ਅਸਰ ਵੀ ਭੇਜ ਦਿੰਦੇ ਆ ਇਹੋ ਜਿਹੇ ਮੰਤਰੀ ਆ ਹੁਣ ਆ ਗਈ ਭਤਿੰਦਰ ਚਾਹਲ ਦੀ ਵਾਰੀ ਇਹ ਗੱਲ ਪਤਾ ਸਾਬਕਾ ਸੀ ਐਮ ਦੇ ਮੀਡੀਆ ਸਲਾਹਕਾਰ ਜੀ ਤੇ ਵਿਜੀਲੈਂਸ ਨੂੰ ਸਾਰੀ ਡੀਲ ਇਹ ਕਰਦੇ ਵਿਜੀਲੈਂਸ ਇਹਨਾਂ ਦੇ ਥਰੂ ਪਰੇਟ ਹੁੰਦੀ ਸੀ ਜੀ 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 ਆਮਦਨ ਤੋਂ ਵੱਧ ਜਾਇਦਾਦ ਬਣਾਉਣ ਦਾ ਕੇਸ ਪਟਿਆਲਾ ਵਿਜੀਲੈਂਸ ਵੀਰ ਹੋਣੇ ਦਰਜ ਕੀਤਾ ਜੀ ਇਹਨਾਂ ਨੂੰ ਕਈ ਵਾਰੀ ਸੱਦਿਆ ਗਿਆ ਪਰ ਇਹ ਪੇਸ਼ ਨਹੀਂ ਹੋਏ ਉੱਥੇ ਇਹ ਰੂਹ ਪੋਸ਼ ਚੱਲਦੇ ਆਂਡੇ ਜਦੋਂ ਦਾ ਕੇਸ ਰਜਿਸਟਰਡ ਹੋਇਆ ਇਹਨਾਂ ਨੂੰ ਆਪਣੀ ਐਂਟੀਸਪੇਟਰੀ ਬੇਲ ਲਾਈ ਪਟਿਆਲਾ ਡਿਸ਼ਨ ਸਹਿਨ ਜੱਜ ਉੱਥੇ ਸਰਦਾਰ ਜਸਪਿੰਦਰ ਸਿੰਘ ਜੀ ਹੈਗੇ ਆ ਮਾਨਯੋਗ ਉਹਨਾਂ ਨੇ ਇਹਨਾਂ ਦੀ ਬੇਲ ਅਰਜੀ ਜਿਹੜੀ ਖਾਰਜ ਕਰਤੀ ਆ ਅਜੇ ਰੂਪ ਪੋਸ਼ ਦੇਖੋ ਹੁਣ ਉਹਨਾਂ ਦੇ ਹਾਥੀ ਚੜ੍ਹਦੇ ਆ ਵਿਜੀਲੈਂਸ 'ਤੇ ਕਿ ਅਗਲੀ ਅਦਾਲਤ 'ਚ ਜਾਂਦੇ ਆ ਕਿ ਪੇਸ਼ ਹੁੰਦੇ ਆ ਅਤੇ ਸੋਨੀ ਸਾਹਿਬ ਦੇ ਇੰਟਰਨ ਰਿਲੀਫ ਮੰਗਿਆ ਸੀ ਇੱਥੇ ਫਾਸਟ ਟਰੈਕ ਕੋਰਟ ਤੋਂ ਜੀ ਪਹਿਲਾਂ ਤੋਂ ਪਹਿਲਾਂ ਜਿਹੜੀ ਜੱਜ ਕੋਲ ਲੱਗਦੀ ਉਹਨਾਂ ਨੇ ਸੁਣਨ ਤੋਂ ਇਨਕਾਰ ਕਰਤਾ ਸੀ ਜੀ ਦਰਬਾਰੀ ਲਾਲ ਜੀ ਨੇ ਉਹਨਾਂ ਕਿਹਾ ਵੀ ਮੈਂ ਨਹੀਂ ਸੁਣਨੀ ਬੇਲ ਹੈ ਕਿੰਨਾ ਕੁ ਪ੍ਰੈਸ਼ਨ ਹੋਊ ਉਹਨਾਂ ਦੇ ਜੀ ਵੀ ਜਿਹੜੇ ਦੂਜੇ ਇੰਟਰਨ ਰਿਲੀਫ ਨਹੀਂ ਦਿੱਤਾ ਰੈਗੂਲਰ ਬੇਲ ਲੱਗੀ ਸੀ ਕੱਲ੍ਹ ਡੇਟ ਸੀ ਬਹਿਸ ਹੋਣੀ ਸੀ ਪਰ ਇਹਨਾਂ ਦੇ ਵਕੀਲਾਂ ਨੇ ਵਾਪਸ ਲੈ ਲਈ ਵੀ ਅਸੀਂ ਸੋਧ ਕਰਕੇ ਦੁਬਾਰਾ ਲਾਉਣੀ ਸੀ ਦੁਬਾਰਾ ਲਾਵਾਂਗੇ ਇਹਨਾਂ ਨੇ ਕਿਹਾ ਵੀ ਆਪਣੀ ਜਿਹੜੀ ਬੇਲ ਆ ਵਾਪਸ ਲੈ ਲਈ ਹੈ ਰਕੇਸ਼ ਜੀ ਜਿਵੇਂ ਵੇਖੋ ਨਾ ਈਡੀ ਇਹਨਾਂ ਦੇ ਦੁਆਲੇ ਹੋਈ ਹੈ ਆਸ਼ੂ ਸਾਹਿਬ ਦੇ ਅਤੇ ਈਡੀ ਉਹ ਜਿਹੜਾ ਘੁਟਾਲਾ ਪੀ ਐੱਸ ਆਈ ਸੀ ਦਾ ਹੋਇਆ ਸੀ ਯਾਦ ਹੋਣਾ ਤੁਹਾਨੂੰ ਵੀ ਕਿਸ ਤਰ੍ਹਾਂ ਇੰਡਸਟਰੀਅਲ ਪਲਾਟ ਮੁੜ ਕੇ ਗੁਲਮੋਹਰ ਕੰਪਨੀ ਨੂੰ ਦਿੱਤੇ ਗਏ ਫਿਰ ਉਹ ਪਲਾਟ ਜਿਹੜੇ ਆ ਉਹ ਅਫਸਰਾਂ ਨੇ ਲਏ ਕੁਛ ਮੰਤਰੀਆਂ ਦੇ ਰਿਸ਼ਤੇਦਾਰਾਂ ਨੇ ਲਏ ਆਈ ਏ ਐੱਸ ਨੀਲਮਾ ਦਾ ਨਾਂ ਸਾਹਮਣੇ ਆਇਆ ਸੀ ਜਦੋਂ ਅਤੇ ਅਮਨ ਸਾਹਮਣੇ ਵੀ ਹੋ ਗਿਆ ਆਈ ਏ ਐੱਸ ਅਤੇ ਸਰਕਾਰ ਉਦੋਂ ਬਾਹਾਂ ਟੁੱਟ ਗਿਆ ਈਡੀ ਨੇ ਰਕੇਸ਼ ਜੀ ਉਹ ਵੀ ਰਿਕਾਰਡ ਮੰਗਿਆ ਹੋਇਆ ਜੀ ਆਖਿਰਕਾਰ ਆਮ ਆਦਮੀ ਪਾਰਟੀ ਦੇ ਐਮ ਐਲ ਏ ਨੇ ਜਲੰਧਰ ਤੋਂ ਤੇਜ਼ਤਰਾਰ ਸ਼ੀਤਨ ਅਗਰਵਾਲ ਗ੍ਰਿਫਤਾਰੀ ਤੋਂ ਬਚ ਗਏ ਨੇ ਤੇ ਪਰ ਕੋਰਟ ਨੇ ਜਿਹੜਾ ਉਹਨਾਂ ਨੂੰ ਕਹਿ ਤਾ ਵੀ ਆਪਣਾ ਪਾਸਪੋਰਟ ਇੱਥੇ ਰੱਖ ਜਾਓ ਪਾਸਪੋਰਟ ਰੱਖਣ ਦਾ ਮਤਲਬ ਵੀ ਤੁਸੀਂ ਹੁਣ ਵਿਦੇਸ਼ ਨਹੀਂ ਜਾ ਸਕਦੇ ਤੇ ਨਾਲ ਦੀ ਨਾਲ ਕੋਈ ਜੁਰਮਾਨਾ ਜੁਰਮੁੰਡਾ ਵੀ ਲਾਤਾ ਹੈ ਕੀ ਬੁਰਾ ਮਾਮਲਾ ਅਤੇ ਨਾਲ ਰਕੇਸ਼ ਜੀ ਇੱਕ ਹਮੇਸ਼ਾ ਰੈਵਨਿਊ ਡਿਪਾਰਟਮੈਂਟ ਦੇ ਅਫਸਰ ਜਿਹੜੇ ਆ ਉਹ ਰਹਿੰਦੇ ਆ ਰਡਾਰ 'ਤੇ ਇੱਕ ਤੁਹਾਨੂੰ ਇਹ ਵੀ ਯਾਦ ਹੋਣਾ ਵਿਜੀਲੈਂਸ ਵੱਲੋਂ ਇੱਕ ਵੀ ਜਿਹੜੀ ਸੀਗੀ ਜਾਰੀ ਹੋਈ ਸੀਗੀ ਸੂਚੀ ਜਾਰੀ ਹੁੰਦੀ ਹੈ 40 ਬੰਦਿਆਂ ਦੀ ਉਹਦੇ 'ਤੇ ਨਹੀਂ ਪਰ ਹੁਣ ਇੱਕ ਕਹਿੰਦੇ ਵੀ ਫਰਜ਼ੀ ਵਸੀਅਤ ਤਿਆਰ ਕਰਨ 'ਚ ਨੈਬ ਤਹਿਸੀਲਦਾਰ ਅਤੇ ਪਟਵਾਰੀ ਸਾਹਿਬ ਵੀ ਪੜ੍ਹ ਲਿਆ ਵੇਖੋ ਜੀ ਸ਼ੀਤਲ ਅੰਗਰਾਲ ਕਿਸੇ ਨਾ ਕਿਸੇ ਵਿਵਾਦਾਂ 'ਚ ਘਰੇ ਰਹਿੰਦੇ ਐਮ ਐਲ ਏ ਸਾਹਿਬ ਜੀ ਜਲੰਧਰ ਤੋਂ ਹੈਗੇ ਆ ਪਹਿਲਾਂ ਰਿੰਕੂ ਨੂੰ ਬੜੀ ਲੱਗਦੀ ਆ ਪਚੇ ਰਹੇ ਹੁਣ ਯਾਰ ਬਣ ਗਏ ਆ ਇਹਨਾਂ ਨੇ ਇੱਕ ਸੋਸ਼ਲ ਮੀਡੀਆ 'ਤੇ ਇੱਕ ਮਹਿਲਾ ਦੇ ਵਿਰੁੱਧ ਨਾ ਅਭੱਦਰ ਭਾਸ਼ਾ ਦਾ ਪ੍ਰਯੋਗ ਕੀਤਾ ਸੀ ਜਿਹਦੇ 'ਤੇ ਪੋਸਟ ਪਾਈ ਉਹਨੇ ਕੇਸ ਰਜਿਸਟਰਡ ਕਰਾਤਾ ਜੀ ਪੁਲਿਸ ਨੇ ਜਾਂਚ ਤੋਂ ਬਾਅਦ ਜਿਹੜਾ ਕੇਸ ਉਹਦਾ ਚਲਾਨ ਪੇਸ਼ ਕਰਤਾ ਹੁਣ ਜਦੋਂ ਚਾਰਜ ਫਰੇਮ ਹੋ ਗਏ ਅਤੇ ਵਾਰ ਵਾਰ ਸਦਨ 'ਤੇ ਅਦਾਲਤ ਜਾਂਦੇ ਨਹੀਂ ਅਤੇ ਅਦਾਲਤ ਵਾਲਿਆਂ ਨੇ ਮਾਨਯੋਗ ਜੱਜ ਸਾਹਿਬ ਨੇ ਇਹਨਾਂ ਦੇ ਗੈਰ ਜ਼ਮਾਨਤੀ ਵਾਰੰਟ ਕੱਢਦੇ ਵੀ ਇਹਨਾਂ ਅਰੈਸਟ ਕਰਕੇ ਲਿਆਓ ਜੀ ਹੁਣ ਅੱਜ ਦੀ ਡੇਟ ਸੀ ਉਹਦੀ ਬਾਂਡ ਰੱਦ ਕਰਤੇ ਗੈਰ ਜ਼ਮਾਨਤੀ ਵਾਰੰਟ ਹੋ ਗਏ ਰੱਦ ਹੋ ਗਏ ਜੀ ਅਤੇ ਹਾਈਕੋਰਟ ਇਹਨਾਂ ਨੇ ਭਾਰਤੀ ਇਹਨਾਂ ਗੈਰ ਜ਼ਮਾਨਤੀ ਵਾਰੰਟ 'ਤੇ ਰੋਕ ਲਾਉਣ ਵਾਸਤੇ ਹਾਈਕੋਰਟ ਵੱਲੋਂ ਬੇਦ ਤਾਂ ਹੋ ਗਈ ਹਾਈਕੋਰਟ ਨੇ ਸਖ਼ਤ ਟਿੱਪਣੀ ਇਹਨਾਂ ਦੇ ਖਿਲਾਫ਼ ਕੀਤੀ ਆ ਉਹਨਾਂ ਕਿਹਾ ਵੀ ਭਾਵੇਂ ਬੰਦਾ ਪੇਸ਼ ਕਿਉਂ ਨਹੀਂ ਹੁੰਦਾ ਵਾਰ ਵਾਰ ਕੋਰਟ ਅੱਗੇ ਉਹਨਾਂ ਬਿੱਲ ਦੇ ਦਿੱਤੀ ਜੁਰਮਾਨਾ ਵੀ ਪਾਤਾ ਐਮ ਐਲ ਏ ਸਾਹਿਬ ਕੋਲ ਨਾ ਪਾਸਪੋਰਟ ਜ਼ਬਤ ਕਰ ਲਿਆ ਕੰਮ ਬਣਾ ਹੁੰਦਾ ਫੀਤੇ ਕੱਟਣੇ ਉਦਘਾਟਨਾਂ 'ਤੇ ਜਾਣਾ ਕਦੀ ਵੀ ਵੀ ਆਈ ਪੀ ਦੇਖੋ ਬੁਲਾਉਂਦੇ ਇਹਨਾਂ ਨੂੰ ਲੋਕ ਆਮ ਤੌਰ 'ਤੇ ਬੁਲਾ ਲੈਂਦੇ ਵੀ ਸਾਡੇ ਆਇਓ ਕਿਸੇ ਦੇ ਭੋਗ ਭਾਗ 'ਤੇ ਵੀ ਜਾਣਾ ਪੈਂਦਾ ਅਤੇ ਇਸ ਕਰਕੇ ਬਿਜ਼ੀ ਬਹੁਤ ਨੇ ਪਰ ਹੁਣ ਜਦੋਂ ਫਿਰ ਕੋਰਟ ਸਖਤੀ ਵਿਖਾਉਂਦਾ ਅਤੇ ਫਿਰ ਤਾਂ ਜਾਣਾ ਹੀ ਪਊਗਾ ਜਾਣਾ ਹੀ ਪੈਣਾ ਜੀ ਹੁਣ ਤਾਂ ਜਾਣਾ ਹੀ ਪੈਣਾ ਚਾਰਜ ਫਰੇਮ ਹੋਣ ਤੋਂ ਬਾਅਦ ਹੀ ਜਾਂਦੇ ਨਹੀਂ ਵੀ ਤਾਂ ਕਿ ਗੁਆਈਆਂ ਹੁਣ ਕੇਸ ਲੰਬਾ ਚੱਲੇ ਜੀ ਹੁਣ ਚੇਚੇ ਜਨਾਨੀ ਨੂੰ ਵਾ ਦਈਏ ਨਾਲੇ ਤਗੜੀ ਚਰੀ ਜਿਹੜੀ ਬੈਠੀ ਨਹੀਂ ਇਹਨਾਂ ਨੂੰ ਹੁਣ ਸਮਝ ਲੈਣਾ ਚਾਹੀਦਾ ਵੀ ਹੁਣ ਆਮ ਆਦਮੀ ਪਾਰਟੀ ਦੇ ਬੰਦੇ ਆ ਆਮ ਆਦਮੀ ਜਿਹੜੇ ਹੁਣ ਖਾਸ ਹੋ ਗਏ ਆ
खास हो गए नहीं फर्जी सीए तैयार करना जो नायब तहसीलदार तो पटवारी साहब करतार हो गए तहसीलदार साहब जो भगौड़े आ मानसा जिले का है वीजिलेंस ब्यूरो ने खनोरी स्थित 14 कनाल 11 मरले जमीन के फर्जी दस्तावेज इन्होंने तैयार कराते खानगी वसीयत तैयार करा ली है ये रूप से नायब तहसीलदार तो पटवारी ने गिरफ्तार कर लिया जिला नायब तहसीलदार नाम दर्शन सिंह वह हूँ मानसा के बरेटा में लगे ही तो पटवारी का नाम बलकार सिंह जी विजिलेंस ब्यूरो के प्रवक्ता ने दसिया भी नायब तहसीलदार दर्शन सिंह पटवारी बलकार सिंह तो तहसीलदार विपुल भंडारी जी ने खनोरी बल कलां दे खनोरी कलां दे दीपक राज दे नाल मिली भुगत करके जी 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 खनोरी की 14 कनाल ते 11 मरले जमीन दे जाली दस्तावेज ते खानगी वसीयत तैयार करके वह बंदे दे नां करती जे ते विजिलेंस ने केस रजिस्टर कर लिया दो नूं फड़ लिया तहसीलदार साहब भगौड़े आ वह भी छेती फटे जाएंगे पर इन्होंने मुड़ना नहीं फिर भी जिन्हें मर्जी फड़ लाना अगे जी किसान देखो कुछ दिनों तो लगातार सरकार के टकराव की स्थिति च है हुण किसानां ते सरकार दा समझौता तो हो गया बट बहुत सारिया जिहड़ियां मंगां किसानां ने अपनियां मनवा लईआं सरकार नूं इह पहलों नहीं देखदा देखो लाठीचार्ज किया है किसान की मौत हो जाती है बहुत सारे देखो उधरों पुलिस का बयान आया सी भी साढ़े भी लोग जख्मी होए हैं कई गड्डियां तोड़ दी गई हैं हुण किसानां ने कई टोल प्लाजा बंद करते हैं हुण उन्होंने एक फिर भी उन्होंने कह जिहड़े किसान की मौत हुई सी प्रीतम सिंह की अड़ गए सी किसान जथेबंदियां भी असीं इहदा अंतम संस्कार नहीं करना जदों तक तुसीं साडियां मंगां नहीं मानदे हुण प्रशासन पुलिस प्रशासन ते किसानां दे जथेबंदियां दी मीटिंग हुंदी है ते बहुत सारियां चीज़ां ते जिहड़ा फैसला लै लिया गया ते इहदे च जिहड़ियां काफ़ी मंगां सरकार नूं जिहड़ियां हुण जो मन्नियां ते पहले ही मन लैंदी सरकार पहला माहौल क्यों खराब करदे आ इहनां नूं देखदा भी इन्हें तो सेंटर लाता ही मोदी साहब ने इन्हें टक्कर ला सके ये तो ही की चीज गए जी कि खेत की मूली जे जी जे जिते सेंटर ला के साल बैठे रहे ही तो अपने मंगा मना के जित के आए ही तो ती प्यार ना मनो ती आप तो क्या भी मुर्गी का बकरी का रीत तक तक अं मुआवजा देवे देना कितों दौ टाइम ना दौ अगली अगली फसल बीजा जी देखो ती पे सरकार घोषणा बड़िया कर दें बड़े बड़े वादे कर दें वादे मगरों पैसे होंगे नहीं पूरे नहीं होंगे जो फिर धरना ला तुर पेंदे फिर लाड़ी जहाज वाल बने तुर पेंदे हम लोग बैरीकेड किया ठीक है ना चंडीगढ़ नहीं बन दते मोहाली चंगी पुलिस लाती 5500 मता लाता 1500 मोहाली लाता 4000 चंडीगढ़ लाता वेखो तीन किन्ना चेर धक्ना रोक सकते हो जो बैरीकेड पुट के चल गए दिल्ली चंडीगढ़ जाने के वास्ते की औखा किसान वास्ते पोस्टमार्टम नहीं करवाया अपने कहा साडियां मंगा मनो 10 लाख रुपया दो नाल सरकारी नौकरी जी हुण इन्होंने 10 लाख भी अनाउंस करता सरकारी नौकरी भी करती है एक थां ते जिहड़ा इहदा कर्जा सी उहनूं माफ करवाउणा क्या लिख के देता उत्ते भी विचार करांगे ज्यादातर मंगा जिहड़ी इन्हां दी मान लीआं गईआं हुण इन्हां कहा भी साडी गवर्नर नाल मुलाकात कराओ 17 थावां ते धरने लगे आ टोल प्लाजा मोगा लौंगोवाल उन्हां सारे टोल प्लाजा पंजाब दे धरने जे चलणगे साडे जिंचे तक साडी मुलाकात नहीं हुंदी 2 सितंबर नूं उन्होंने जाना चंडीगढ़ साडी गवर्नर साहब नाल मुलाकात कराओ बाकी मंगा भी साडियां मनो ते लाठीचार्ज दौरान जिहड़े बंदे जख्मी होए आ उन्हां नूं 2 लाख रुपया घट जख्मी ने 1 लाख रुपया जो गड्डिया टुटिया वह भी ठीक करा आते हैं 100 गंढे भी खाते 100 छित्र भी खाते फायदा की है इन्हें रौला भी पा हाँ रौला भी पा लिया मोल भी खराब किया फायदा की है लोग भी परेशान हो देखो किसी की गलत फिर आ गई है सरकार चंगे काम करने चाहिए कराओ गवर्नर साहब अंदोलन चो निकली पार्टी आम आदमी पार्टी अंदोलन करते हैं वीवीआईपी कल्चर खत्म करा कि हम 40-40 गड्डिया अपने तुरिया फिर किसी मंत्री किसी चीज जाना हो मिलकर विखाओ भी ए जिम्मे किसी स्टेट का राजा नहीं आ गया हों मैं कहना जी मिलके विखाओ इतने अफसर ती आप दसन दे फोन नहीं चुकता जो जॉइंट कमिश्नर कारपोरेशन का वो नहीं फोन चुकता तो ती मिनिस्टर मंत्री की गल करते किन्ने जॉइंट कमिश्नर हो जॉइंट कमिश्नर ने वोटा नहीं ना लैनिया वोटा तो इन्होंने लैनिया के जी हाँ वोटा लैनिया उदो फिर जो आ गए मेरे थापी देनी फिर वोट पाने तुर पैना चलो कहती गल तो है भी लोगों की मरिया गल तो सब फोन नहीं चुकता हम मंत्री साहब मुख्यमंत्री पर कुतरन तो लगे आ आंदे भी बाजे दे एक मंत्री दे कमरे दे पर उतरे उन्होंने दरगेह जी उन्हें भी कहा जा रहा रिपोर्टा सारिया जा रही थी कई टिकटा भी नहीं मिली 2027 आवे को एक अखबार चली लगी एक बुकी का जन्मदिन ही
ਤੇ 5-7 ਉਹਦੇ ਜਨਮਦਿਨ ਦਾ ਕੇਕ ਕੱਟਣਗੇ ਕੀ ਫਿਰ ਇਨਸਾਫ਼ ਦੀ ਉਮੀਦ ਕਰੇਗਾ ਕੋਈ ਬੰਦਾ ਕਰੋਗੇ ਜੀ ਇਨਸਾਫ਼ ਦੀ ਉਮੀਦ ਹੋ ਨਹੀਂ ਸਕਦੀ ਚਲੋ ਹੋਰ ਕਿਸੇ ਜੀ ਅਸੀਂ ਤਾਂ ਕਹਿਣਾ ਵੀ ਲੋਕਾਂ ਸਾਡਾ ਮਕਸਦ ਹੈ ਜੋ ਖਬਰਾਂ ਜੋ ਘਟਿਆ ਉਹ ਲੋਕਾਂ ਦੇ ਸਾਹਮਣੇ ਰੱਖਣਾ ਜਨਤਾ ਜਨਾਰਦਨ ਹੈ ਜਨਤਾ ਨੇ ਫੈਸਲਾ ਕਰਨਾ ਕਿ ਗੁਲਾਮੀ ਦੀ ਜ਼ਿੰਦਗੀ ਜੀਣੀ ਆਪਣੀਆਂ ਆਉਣ ਵਾਲੀਆਂ ਨਸਲਾਂ ਨੂੰ ਵੀ ਕਿ ਉਹਨਾਂ ਨੂੰ ਆਜ਼ਾਦੀ ਦੀ ਬਾਕੀ ਸਾਹ ਲੈਣ ਦੇਣਾ ਇਹਨਾਂ ਨੂੰ ਪੁੱਛੋ ਇਹ ਸਾਰੇ ਜਿਹੜੀਆਂ ਸੁਵਿਧਾਵਾਂ ਮਿਲਦੀਆਂ ਲੋਕਾਂ ਦੇ ਦਿੱਤੇ ਟੈਕਸ ਦੇ ਪੈਸੇ ਤੋਂ ਮਿਲਦੀਆਂ ਭਾਵੇਂ ਅਫਸਰ ਵੀ ਜਿਹੜਾ ਤੁਸੀਂ ਬਾਹਰ ਗਰਮੀ 'ਚ ਬੈਠੇ ਹੁੰਦੇ ਜੇ ਇਹ ਅੰਦਰ ਠੰਡੀ ਵਾ ਲੈਂਦਾ ਹੁੰਦਾ ਇਹਨੂੰ ਬੰਦਾ ਪੁੱਛੇ ਵੀ ਤੂੰ ਛੱਡ ਕੇ ਕੋਈ ਹੋਰ ਕੰਮ ਕਰ ਲਾ ਜੇ ਤੂੰ ਲੋਕਾਂ ਦੀਆਂ ਗੱਲਾਂ ਨਹੀਂ ਸੁਣਨੀਆਂ ਤੇ ਇਹ ਸਾਡਾ ਫਿਰ ਅਸੀਂ ਵਾਰ ਵਾਰ ਤੁਹਾਨੂੰ ਕਹਿੰਦੇ ਹਾਂ ਵੀ ਸਾਨੂੰ ਤੁਹਾਡੀਆਂ ਟਿੱਪਣੀਆਂ ਦੀ ਤੁਹਾਡੇ ਸੁਝਾਵਾਂ ਦੀ ਬਹੁਤ ਲੋੜ ਆ ਆਪਣੇ ਸੁਝਾਵ ਸਾਨੂੰ ਜ਼ਰੂਰ ਦਿਆ ਕਰੋ ਤਾਂ ਕਿ ਤੁਹਾਡੀ ਆਵਾਜ਼ ਬਣ ਕੇ ਅਸੀਂ ਸਰਕਾਰ ਤੱਕ ਪਹੁੰਚਾ ਸਕੀਏ ਅਤੇ ਇਹਨਾਂ ਅਫਸਰਾਂ ਤੱਕ ਪਹੁੰਚਾ ਸਕੀਏ ਸਾਨੂੰ ਦਿਓ ਇਜਾਜ਼ਤ ਧੰਨਵਾਦ ਨਮਸਕਾਰ ਤੁਹਾਨੂੰ ਸਾਡਾ ਪ੍ਰੋਗਰਾਮ ਚੰਗਾ ਲੱਗਦਾ ਹੈ ਅਤੇ ਲਾਈਕ ਕਮੈਂਟ ਸ਼ੇਅਰ ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ